ਕੋਲ ਨੂੰ ਵੈਸੇ ਕੋਲ ਰੱਖੀ ਰਹਿਣਾ ਨਾ ਇਸ ਤੋਂ ਕਰਨਾ ਵੀ ਬਾਹਰ ਇੰਜੀ ਨਾ ਜੇ ਤੂੰ ਵੇਖਣਾ ਹੁੰਦਾ ਇੰਜੀ ਫਿਰ ਕਸਟਮਰ ਨੇ ਵੇਖਣਾ ਹੁੰਦਾ ਪਤਾ ਕਰ ਲੈਣਾ ਆ ਜਾ ਕੀ ਉਹਨਾਂ ਦਾ ਨੰਬਰ ਹੈਗਾ ਮੇਰਾ ਮੁਸ਼ਕਿਲ ਨਹੀਂ ਜੋ ਹੋਇਆ ਦੱਸ ਦੇਗਾ ਮੈਨੂੰ ਹਾਂਜੀ ਮੈਂ ਉਹਨਾਂ ਨੂੰ ਕਹਿ ਕੇ ਆਇਆ ਮੈਸੇਜ ਕਰ ਦਿੰਦਾ ਮੈਂ ਸਾਰਾ ਨੂੰ ਚੱਲਾਂਗੇ ਉਹ ਟਾਂਗਾ ਹੁੰਦਾ ਨਾ ਚੱਲਣਾ ਨਹੀਂ ਹੈ ਸੋਹਣੇ ਤੇਰਾ ਫਾਇਦਾ ਪੈਸੇ ਲੌਸ ਕਰਨਾ ਹੁੰਦਾ ਇੱਕ ਚੀਜ਼ ਦਾ ਫਾਇਦਾ ਹੋਣਾ 4-5 ਰਿਆਲ ਦੇ ਉਹਦੇ ਤੇ ਲਾਏਗਾ ਬੈਟਰੀ ਤੇ ਲਾਏਗਾ ਉਹ ਨੁਕਸਾਨ ਇਹ ਕਿਸੇ ਕੰਮ ਦਾ ਮੋਬਾਈਲ ਨਹੀਂ ਹੈ ਚਾਈਨਾ ਦਾ 15 रुपये लगा सैकेंड